बिस्मिल्लाहिर्रहमानिर्रहीम। शुरू करदा मैं अल्लाह सोने दे पाक नाम तो जिहड़ा बहुत बड़ा मेहरबान ते बहुत सारा रहम करने वाला। अस्सलाम वालेकुम सज्जनों, बेलियो, मित्रों, भराओ, की हाल चाल है तुहाडा? उम्मीद कर रहा हां कि ठीक होवोगे। सब तो पहले तो मैं वेलकम करदा, जी आयां नूं कहना, खुश आमदीद कहना, सत विच बिस्मिल्लाह कहना वा पंजाब खेतीबाड़ी चैनल दे विच कि तुसीं पंजाब खेतीबाड़ी चैनल देख रहे हो ते मैं जी तुहाडा वीर मुजाहिद घटालिया। ਤੇ ਜੀ ਅੱਜ ਮੈਂ ਭਰਾਵਾਂ ਲਈ ਲੈ ਕੇ ਆ ਗਿਆ ਵਾਂ ਜਿਸ ਪੈਲੀ ਦੇ ਵਿੱਚ ਆਪਾਂ ਕਮਾਦ ਬੀਜਣਾ ਉਹਦੇ ਵਿੱਚ ਸੁਹਾਗਾ ਫਿਰਦਾ। ਇਹ ਤੁਸੀਂ ਦੇਖ ਸਕਦੇ ਆ ਕਿ ਫੀਟ ਟਰੈਕਟਰ 480 ਆ। ਇਹਦੇ ਹੁਣ ਉਹਨੇ ਲਿੰਕਾਂ ਚੱਕ ਕੇ ਤੇ ਫਾਲੇ ਉੱਪਰ ਕਰ ਲਏ ਆ ਤੇ ਖਿੱਚ ਕੇ ਸੁਹਾਗਾ ਫਾਲਿਆਂ ਦੇ ਥੱਲੇ ਕਰ ਲਏ ਆ। ਤੁਸੀਂ ਦੇਖ ਸਕਦੇ ਆ ਜੀ, ਇਹ ਉਹਨੇ ਫਾਲੇ ਥੱਲੇ ਕਰਕੇ ਸੁਹਾਗੇ ਨੂੰ ਤੇ ਉਹ ਸੰਗਲ ਨੂੰ ਲਾਕ ਕਰ ਦਿੱਤਾ ਵਾ। ਹੁਣ ਇਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਦੂਸਰੀ ਸਾਈਡ ਦਾ ਵਾ ਖਿੱਚ ਕੇ ਸੁਹਾਗਾ ਨੀਚੇ ਕਰਕੇ ਤੇ ਇਹਨੂੰ ਵੀ ਲੌਕ ਕਰ ਦੇਣਾ। ਇਹ ਫਾਲੇ ਹੋਰ ਥੋੜੇ ਤਾਂ ਚੱਕਣ ਲੱਗੇ, ਮਹਿਸੂਸ ਕਰੀਏ ਉਹਦਾ ਹਲਕੇ ਜਿਹੇ ਫਾਲੇ ਉੱਪਰ ਕਰੇਗਾ। ਇਹ ਦੇਖੋ ਇਹ ਫਾਲੇ ਉਹਨੇ ਉੱਪਰ ਕੀਤੇ ਆ, ਇਹ ਸੁਹਾਗਾ ਖਿੱਚ ਕੇ ਨੀਚੇ ਕੀਤਾ, ਇਹ ਵੀ ਲੌਕ ਕਰ ਦਿੱਤਾ। ਇਹ ਸੁਹਾਗਾ ਲੱਕੜ ਦਾ ਹੁੰਦਾ ਜੀ ਤੇ ਇਹਦੇ ਫਿਰਨ ਦਾ ਮਕਸਦ ਇਹ ਹੁੰਦਾ ਕਿ ਇਹ ਰੂੜੀ ਮੋਟਾ ਪੱਥਰ ਦਾ ਮੋਟਾ ਜਿਹੜਾ ਸਾਡਾ ਟੀਮ ਆ, ਮੋਟੀ ਟੀਮ ਆ ਤੇ ਥੋੜੀ ਮੋਟੀ ਰੋੜੀ ਜਿਹੜੀ ਆ ਇਹਨੂੰ ਫੇਂਕ ਕੇ ਬਾਰੀਕ ਕਰ ਦਿੰਦਾ ਵਾ ਇਹ ਸੁਹਾਗਾ। ਤਾਂ ਜੀ ਇਹ ਹੁਣ ਉਹਨਾਂ ਨੇ ਸੁਹਾਗਾ ਫੇਰਨਾ ਸ਼ੁਰੂ ਕਰ ਦਿੱਤਾ। तकरीबन कोई 3-3:15 बजे का टाइम है दोपहर का, जिस टाइम मैं वीडियो शूट कर रहे हैं वहाँ बारिशों का सिलसिला ग्राउंड हो गया इतने जमीन वगैरह बतर आ गई हैं। वहाँ काफ़ी लोगों ने ट्रैक्टर वगैरह चलाए, लेकिन मेरे को तो खैर इतने नहीं बनाए हुए। मेरी को होर भी मसरूफियत सीगियां थोड़ियां बहुत। ਤੁਸੀਂ ਦੇਖ ਸਕਦੇ ਆ ਕਿ ਫੀਟ ਟਰੈਕਟਰ 480 ਦੇ ਨਾਲ ਸੁਹਾਗਾ ਵੱਜ ਰਿਹਾ। ਇੱਥੇ ਤੁਸੀਂ ਟਰੈਕਟਰ ਦੀ ਸਪੀਡ ਦਾ ਅੰਦਾਜ਼ਾ ਕਰ ਸਕਦੇ ਆ। ਮੈਂ ਕੋਈ ਸਪੀਡ ਘਟਾਈ ਵਧਾਈ ਨਹੀਂ ਹੈਗੀ ਵੀਡੀਓ ਦੀ, ਕਿ ਮੇਰੇ ਖਿਆਲ 'ਚ 30 ਤੋਂ 35 ਕਿਲੋਮੀਟਰ ਪਰ ਘੰਟਾ ਦੀ ਸਪੀਡ ਹੋ ਸਕਦੀ ਆ ਜਿੰਨੀ ਸਪੀਡ 'ਤੇ ਚੱਲ ਰਹੇ ਆ।
35 नहीं तो 20 ਤੇ ਕਨਫਰਮ ਆ ਨਾ ਕਿ 20 ਕਿਲੋਮੀਟਰ ਪਰ ਘੰਟਾ ਸਪੀਡ ਦੇ ਟਰੈਕਟਰ ਚੱਲ ਰਿਹਾ ਹੋਏਗਾ। ਤੇ ਇਹ ਉਹੀ ਕੰਮ ਆ ਜੀ ਜਿਹੜਾ ਮੈਂ ਅੱਗੇ ਤੁਹਾਨੂੰ ਦਿਖਾ ਚੁੱਕਿਆ ਸੀਗਾ ਕਿ ਉਹ ਰੂਟਾਵੇਟਰ ਫੇਰ ਰਹੇ ਸੀਗੇ ਕਿਉਂਕਿ ਉਹਨਾਂ ਦੀਆਂ ਟੀਮਾਂ ਮੋਟੀਆਂ ਸੀ, ਉਹਨੇ ਸਿੰਗਲ ਫਾੜੇ ਮਾਰੇ ਸੀਗੇ ਤੇ ਇਹਨਾਂ ਨੇ ਦੌੜ ਲਾ ਕੇ ਤੇ ਸੁਹਾਗਾ ਮਾਰ ਰਹੇ ਆ। ਦੌੜ ਲਾਉਣ ਨਾਲ ਹੋਇਆ ਇਹ ਕਿ ਟੀਮਾਂ ਜਿਹੜੀਆਂ ਬਹੁਤ ਮੋਟੀਆਂ ਸੀਗੀਆਂ ਉਹ ਥੋੜ੍ਹੀਆਂ ਫਿਸ ਕੇ ਛੋਟੀਆਂ ਹੋ ਗਈਆਂ ਤੇ ਹੁਣ ਸੁਹਾਗੇ ਨੇ ਸਾਡਾ ਨਿਜ਼ਾਮ ਚਲਾ ਦੇਣਾ। ਰੂਟਾਵੇਟਰ ਜਿਹੜਾ ਵਾ ਜੀ ਉਹ ਲਾਉਣ ਨਾਲ ਟਰੈਕਟਰ ਡੀਜ਼ਲ ਜ਼ਿਆਦਾ ਪੀਂਦਾ ਵਾ, ਜ਼ਿਆਦਾ ਇਹਨੇ ਡੀਜ਼ਲ ਪੀ ਲੈਣਾ ਹੁੰਦਾ ਵਾ। ਤੇ ਸੁਹਾਗਾ ਜਿਹੜਾ ਵਾ ਇਹਨਾਂ ਕੋਈ ਜ਼ਿਆਦਾ ਡੀਜ਼ਲ ਨਹੀਂ ਇਹਨੇ ਪੀਣਾ ਹੁੰਦਾ। ਇਸ ਕਰਕੇ ਜ਼ਿਆਦਾਤਰ ਲੋਕਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸੁਹਾਗਾ ਮਾਰ ਲਿਆ ਜਾਵੇ ਤੇ ਉਹ ਫਿਰ ਜਿੱਥੇ ਜ਼ਰੂਰਤ ਹੁੰਦੀ ਆ ਉੱਥੇ ਰੂਟਾਵੇਟਰ ਫੇਰਦੇ ਆ, ਨਹੀਂ ਤੇ ਜ਼ਿਆਦਾਤਰ ਇੱਥੇ ਸੁਹਾਗਾ ਹੀ ਫੇਰਦੇ ਹੁੰਦੇ ਆ। ਲੋ ਜੀ ਇੰਨੀ ਵੀਡੀਓ ਨਾਲ ਹੀ ਆਪਣੇ ਵੀਰ ਮਜਾਹਦ ਗੱਟ ਵਾਲੀਆਂ ਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਅਗਲੀ ਹੋਰ ਵੀਡੀਓ ਦੇ ਵਿੱਚ। ਤੇ ਯਾਰ ਚੈਨਲ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਕਰਨਾ ਨਹੀਂ ਭੁੱਲਣਾ ਤੇ ਦੁਆਵਾਂ 'ਚ ਆਪਣੇ ਵੀਰ ਮਜਾਹਦ ਗੱਟ ਵਾਲੀਆਂ ਨੂੰ ਵੀ ਯਾਦ ਰੱਖਣਾ। ਤੇ ਇੰਨੀ ਵੀਡੀਓ ਦੇ ਨਾਲ ਹੀ ਜੀ ਰੱਬ ਰੱਖਾ।